बिस्मिल्लाहिर्रहमानिर्रहीम। अस्सलामुअलैकुम वेरिया, तुसी अपना सुरखियां चैनल ते मैं तुहाडा मेज़बान निशान रोजाना की नवी तो नवी तो अच्छी तो अच्छी वीडियो लैके हाजर हो। उम्मीद करना इंशाल्लाह भरावान वीडियो पसंद आती है। वीडियो में लाइक भी कर दो, वीडियो शेयर भी कर दो। सब तो पहला अपने चैनल में करना सबसक्राइब, तो बैल आइकन का बटन जोड़ा जरूर दबा लेना ताकि साड़ी आवन वाली नवी तो नवी वीडियो जी भरावान तक आसानी पहुँच सके। वीडियो जी बना लगे वीडियो इस तरह है, अगर तुसा वीडियो जी इस डेरे की इस चेहरे की बस सिलसिला वीडियो जी हफ्ते आए दिहाड़े चौधरी गजनपुर रिहाड़िए वीडियो होती है। लेकिन अब जरा वीडियो वार तो हट के जो वीडियो बनने लगी है मज एक लैके आए हैं फरमायशी से। उन्होंने कहा कि भाई निशान मज का जो शौक है ना वो भरावान कराना, तो इन्होंने जरा ना कहण की वजह तो जो वीडियो बना लगे तो वीडियो इंशाला भरावान तक पहुँचनी है। तो इंशाला उम्मीद करना कि जिते जिते भी भरा पै के वीडियो वेखणगे ना इन्हों का माल तो मुल अगे भी पसंद करते हैं, तो अज भी इंशाला जरा ना सारे भरावान पसंद आएगा। बाकी वीडियो का ग्रह संजय के जिला गुजरात है, तहसील भी गुजरात है, शहर जरा जलालपुर सौतियाँ लोकेशन इन्हों की इस तरह है। किसी भी भराव ना हो गुजरात निकल के आ जाना वाया जरा फतेहपुर अगला स्टाप आता पेरो शाह तो जरा रोड निकलता ना वान शरीफ वाला उस रोड के उत्ते आना तो अगर तकरीबन जरा 6 किलोमीटर तो बाद इनका स्टाप आता है। यही इन्हों की लोकेशन है, बाकी नंबर जरा स्क्रीन पर लग जाना किसी भी भरा दूरों आना लोकेशन जी ना भाई गजनपुर को मंगा लेनी है। व्हाट्सएप से वार अजोधे से तारीख भी बनती है 21 सितंबर 2022। बाकी जी गलबात है डंगर की वो सारी असं इंशाला भाई गजनपुर ने करा, बाकी माल वेख लेना है। अगली गलबात जी है ना जे जे भरा पसंद आवे नंबर जोड़ा है स्क्रीन पर लग जाना, राबता करके अपना सौदा जोड़ा फैनल कर लेना। तो वीडियो करने जी शुरू। अस्सलामुअलैकुम जी। वालेकुम सलाम जी। हाँ जी भाई सुनो क्या हाल। अल्लाह पाक का शुक्र है भाई गजनपुर, तुम सुनाओ जी। अल्लाह पाक के साथ ने दुआवां हर तरह की करी जी। अल्हम्दुलिल्लाह अल्लाह पाक का। देखो जी भाई गजनपुर, मैं पहला वजाहत की है कि बस सिलसिलावार वीडियो हफ्ते नु भरा भेजते पे, लेकिन आज जेड़ा ना वार तो हट के वीडियो बनती भी तुसा किया कि भाई निशान एक अनमोल तोहफा लियांदे है, लेकिन भरावान नु तकाना है जी जरूर। माल भी भरावान ने वेखना है, मुल भी वेखना है। अगला फैसला जेड़ा ना भरावान ने करना है, जे दाज दे हकदार होए ना दाज दे देनी है, लेने देने जेड़ा नसीब जी इंशाल्लाह। अल्लाह दा घुमना भाई जी, दोए तोहफे लांगे ठीक है, मुल भी वेख लेना ते भरावान ने मजा वेख लेनी है, ते दूध भी इंशाल्लाह वेख लेना। दोवे सुईयां ने जी, दोए सुईयां ठीक हो गया। नंबर एक ते ही माई जी आई लानी बोलो जी। नंबर जेड़ा ना एक माई जेड़ी है ना बहुत जी बुला ले, एक बार माई दी जेड़ा ना इत्थे वेल वो मुकम्मल भरावान नु वहाणी है, तसल्ली जेड़ी है ना वो एक एक अंग दी कराणी है, ते बाकी जेड़ी गलबात है वो इंशाल्लाह जेड़ा ना भाई गजनपुर को पूछ लैने, ते मज वेखणी है जी भरावान ने घुट के। भाई गजनपुर मज आ गई जी, नश काली जेड़ी है ना पूछल दे विच वाल है ने चिट्टे, बाकी सारी जी सारी नश काली भाई जी। बाकी भरावान ने सामने वेल तो जेड़ी है माई दी लिबास तो माई का सिंह भूल जाते माई जी पलवान भरावान के सामने थान लगी है ना माई नू बड़ा जरना थान लगे माई नू अगला पीला मुठ मुठ थाने ठीक है जी, बड़ा पावर ते बरकत आला बरकत आला थाने जी माशाल्लाह जी। भाई गजनपुर माई ने सुबह खेलिया भाजी तीसरा सुबह लाया गारंटी ठीक है, ग्रंटर जेड़ा ना माई तीसरे सूबे, लेकिन माई दी मशक जेड़ी ओ भरावां ने वेखनी है अगू फिर जेड़ियां बीतियां ने ना थाना दियां भाजी मरले दे विच वेची होवेगी माई दी इंशाल्लाह के माशाल्लाह लैणे देणे नसीब ने। भाई गजनपुर लैणी दे उहने ना जिहदे नसीबां होवे जी भाजी नसल दा अज कोई शक नहीं लगा हुण माशाल्लाह। फिर वेल जेड़ी है रंग सारा एक है मगर कट्टा सोना जी, मगर कट्टा भाजी बड़ा चंगा ब्रीडर है मगर ठीक है। देखो ना कट्टे दी फुल जेड़ा ना ਅੱਡਾਂ ਦਾ ਜਿਹੜਾ ਮੂੰਹ ਦੇ ਵਿੱਚ ਸੌ ਬਿਲਕੁਲ ਕਿਸੇ ਭਰਾ ਨੇ ਭਾਜੀ ਆ ਕੱਟੇ ਰੱਖ ਲਿਆ ਨਾ ਜੀ, ਇਹ ਆਉਂਦੇ ਸਾਲ ਹੁੰਦੇ ਜਿੰਨੇ ਵੀ ਮਾਝ ਉਹਨੇ ਦਾ ਕੱਟਾ ਮਗਰ ਬ੍ਰੀਡਰ ਬਣੇਗਾ ਠੀਕ ਹੋ ਗਿਆ।
ਭਾਈ ਗਜ਼ਨਫਰ ਕਿੰਨੇ ਦਿਨ ਹੋ ਗਏ ਨੇ ਮਾਈ ਨੂੰ ਸੋਏ ਆ ਭਾਈ ਜੀ ਅੱਜ 15ਵਾਂ ਦਿਨ ਨੇ ਮਾਈ ਨੂੰ ਸੋਏ 15ਵਾਂ ਦਿਨ ਨੇ ਮਾਈ ਨੂੰ ਸੋਏ ਆ ਮੈਲਾ ਸੱਟ ਗਈ ਹੈ ਜਾਂ ਸੱਟ ਬੈਠੀ ਸੱਟ ਬੈਠੀ ਹੈ ਸੂਬੇ ਤਰੇਵੇ ਮੁਕੰਮਲ ਨੇ ਮਾਈ ਜਿਹੜਾ ਨਾ ਦੂਧ ਤੇ ਲੱਗ ਗਈ ਹੈ ਭਾਈ ਗਜ਼ਨਫਰ ਕਿੰਨਾ ਕੋਈ ਇਸ ਟਾਈਮ ਮਾਈ ਕੋਲੇ ਹਾਜ਼ਰ ਮੌਕਾ ਦੂਧ ਦੇ ਜਿਹੜਾ ਕਿਸੇ ਭਰਾ ਨੂੰ ਤਸੱਲੀ ਦੇਣੀ ਹੈ ਭਾਈ ਜਾਨ ਜੀ ਜੇ ਤੇ ਮਾਈ ਸਾਰੀ ਝੋਲੀ ਹੈ ਨਾ ਦੂਧ ਕਰੇਗੀ 15 ਕਿਲੋ ਠੀਕ ਹੈ ਜੇ ਮੱਝ ਅਗਲੇ ਜੋੜੀ ਜਿਹੜੀ ਨੇ ਮੈਂ ਤੇ ਛੱਡਣਾ ਬੱਚੇ ਨੂੰ ਤੇ ਸਾਲਤਾ ਜਿਹੜੀਆਂ ਨੇ ਬ੍ਰੀਡਰ ਚੰਗਾ ਮੈਂ ਨਾ ਜਿਹੜਾ ਇਹਨਾਂ ਨੂੰ ਭਾਈ ਗਜ਼ਨਫਰ ਜੀ ਜੀ ਸਾਲਤਾ ਭਰਾਵਾਂ ਨੇ ਭਾਈ ਜੀ ਬੇਸ਼ੱਕ ਜਿੱਥੇ ਦਿਲ ਕਰਦਾ ਸੀ ਬੱਚੇ ਦੇ ਵੀ ਬੁਲਾ ਲੈ ਇੱਕ ਵਾਰੀ ਕੈਮਰਾ ਮਾਰਨਾ ਕਿ ਬੱਚਾ ਕਿੱਥੇ ਵੱਜੇ ਆ ਔਰ ਸ਼ਮਾ ਜਿਹੜਾ ਕਿੱਥੇ ਬਨ ਕੇ ਮਾਈ ਦੇ ਥੱਲੇ ਹੱਥ ਪਿਆ ਮਾਰਦਾ ਹੈ ਔਰ ਕੋਈ ਮਾਈ ਜਿਹੜਾ ਨਾ ਲੱਤ ਉਹਨੇ ਵੀ ਪਾਟ ਦੀ ਜੀ ਨਹੀਂ ਲੱਗੀ ਭਾਈ ਗਜ਼ਨਫਰ ਕਿੰਨਾ ਦੁੱਧ ਦੇ ਮਾਈ ਕੋਲੇ ਆ ਭਾਈ ਜੀ 15 ਕਿਲੋ ਦੁੱਧ ਦੇ ਮਾਈ ਕੋਲੇ ਸਾਰੀ ਜੋਈ ਹੈ ਠੀਕ ਹੈ ਲੇਕਿਨ ਇਹ ਕਿ ਮੈਂ ਤੇ ਅਗਲੀ ਜੋੜੀ ਛੱਡਣਾ ਬਰੀਡਰ ਨੂੰ ਠੀਕ ਹੈ ਪਿਛਲੀ ਜੋੜੀ ਮੈਂ ਚਾਹੁੰਦਾ ਪਿਛਲੀ ਜੋੜੀ ਦਾ ਦੁੱਧ ਦੇ ਮਾਈ ਕੋਲੇ 11 ਕਿਲੋ ਲੇਕਿਨ 10 ਕਿਲੋ ਦੀ ਗਰੰਟੀ ਦੇਵਾਂਗਾ ਜਿਹੜੇ ਭਰਾ ਦਾ ਦਿਲ ਕਰਦਾ ਆ ਕੇ ਚੋਕ ਠੰਡਾ ਕਰਕੇ ਮੈਂ ਜ਼ਿੰਦਾਬਾਦ ਜੀ ਅਗਰ ਸਾਰੀ ਮਾਈ ਚੋਲੇ ਪੁੰਜ ਕੇ ਮਾਈ ਕੋਲੇ ਦੁੱਧ ਹੋਵੇਗਾ 15 ਕਿਲੋ ਅਗਰ ਪਿਛਲੀ ਜਿਹੜਾ ਨਾ ਜੋੜੀ ਚੋਣੀ ਹੈ ਉਹਦੇ ਜੇ ਦੁੱਧ ਜਿਹੜਾ 11 ਲੇਕਿਨ ਤੁਸੀਂ ਫੇਰ ਵੀ ਜਿਹੜਾ 10ਾਂ ਦੀ ਤਸੱਲੀ ਜੀ ਜੀ 10ਾਂ ਦੀ ਤਸੱਲੀ 1 ਕਿਲੋ ਘੱਟ ਘੱਟ ਜਿਆ ਕੋਈ ਵੀ ਭਰਾ ਆ ਕੇ ਚੋਵੇ ਤੇ ਦੁੱਧ ਜਿਹੜਾ ਨਾ ਜੀ ਵੱਧ ਨਿਕਲੇ ਭਾਈ ਗਜ਼ਨਫਰ ਬਿਸਮਿਲ੍ਲਾ ਪੜੋ ਜੀ ਨੰਬਰ 1 ਜਿਸ ਤਰ੍ਹਾਂ ਮਾਈ ਸੋਣੀ ਹੈ ਨਾ ਜੀ ਜੀ ਇਸੇ ਦੇ ਰਹਿੰਦਾ ਮੁੱਲ ਵੀ ਪੱਕਾ ਪੀਟਾ ਲੈਣਾ ਤਾਂ ਕਿ ਜਿਹੜਾ ਨਾ ਇਹਨਾਂ ਆਪਣਾ ਉਹ ਬਰਕਰਾਰ ਰਵੇ ਆਪਣਾ ਸੁਰਖੀਆਂ ਚੈਨਲ ਦੇ ਅੱਗੇ ਵੀ ਮੈਂ ਕਹਿਣਾ ਕਿ ਮਾਲ ਵੀ ਨਸਲ ਵੀ ਜੇ ਤੇ ਮੁੱਲ ਵੀ ਜਿਹੜਾ ਜਾਇਜ਼ ਹੈ ਕਿੰਨੇ ਦੀ ਮਾਈ ਦੇ ਸਕਦੇ ਭਾਈ ਜਾਨ ਜੀ ਜੇ ਤੁਹਾਨੂੰ ਮਾਈ ਵੇਖੀਏ ਨਾ ਮਾਈ ਜਾਨ ਜੀ ਮੇਰਾ ਮੁੱਲ ਕਰੋ 3.5 ਲੱਖ ਰੁਪਇਆ ਜਿੰਨਾ ਦੁੱਧ ਦੇ ਕਿਸੇ ਮੈਦਾਨ ਤੇ ਲੈ ਜਾਓ ਕਿਸੇ ਮੈਦਾਨ ਤੇ ਲੈ ਜਾਓ ਲੇਕਿਨ ਭਰਾਵਾਂ ਨਾਲ ਵਾਅਦਾ ਕੀਤੇ ਆ ਜਿਸ ਤਰ੍ਹਾਂ ਜਾਇਜ਼ ਮੇਰਾ ਸਭ ਲੱਭਣੀ ਹੈ 7-8000 ਰੁਪਇਆ ਰੋਜ਼ੀ ਰੱਖ ਕੇ ਉਸ ਤਰ੍ਹਾਂ ਦੇਸ਼ਾਂ ਜੀ ਬਿਲਕੁਲ ਠੀਕ ਹੈ ਬਿਲਕੁਲ ਜਿਸ ਮੇਰੇ ਕਿਸੇ ਭਰਾ ਨੂੰ ਪਸੰਦ ਆਈ ਨਾ 2,55,000 ਦੀ ਮਾਈ ਦੇਸ਼ਾਂਗਾ ਜ਼ਮਾਨੇ ਤੇ ਐਂ ਦੀ ਮਾਈ ਜਾਨ ਨਹੀਂ ਕੋਈ ਪਤਾ ਲੱਗਦਾ ਜਾ ਰਾਜ਼ੀ ਆ ਤੇਰੇ ਤੇ 2,55,000 ਰੁਪਏ ਦੀ ਮੱਝ ਜਿਸ ਭਰਾ ਨੂੰ ਪਸੰਦ ਆਵੇ ਨੰਬਰ 1 ਮੱਝ ਵੀ ਦੇਖ ਲੈਣੀ ਹੈ ਤੇ ਗਜ਼ਨਫਰ ਦਾ ਜਿਹੜਾ ਮੁੱਲ ਹੈ ਨਾ ਉਹ ਵੀ ਭਰਾਵਾਂ ਨੇ ਵੇਖ ਲੈਣਾ ਇਹ ਭਾਈ ਜੀ ਪੈਕੇਜ ਜਿਹੜਾ ਕੋਈ ਭਰਾ ਲੈ ਜਾਏਗਾ ਨਾ ਤੋ ਗਿਫਟ ਕਰਕੇ ਦੇਣਾ ਮੁੱਲ ਨਾਲ ਨਹੀਂ ਦੇਣੀ ਯਾਦ ਕਰੇਗਾ ਐਵੇਂ ਜਿਹਾ ਮੱਝਾਂ ਦੇ ਲੋਕ 30-30,000 ਰੁਪਏ ਮੁਨਾਫਾ ਲੈਂਦੇ ਨੇ ਲੇਕਿਨ ਅਸੀਂ ਵਾਅਦਾ ਕੀਤੇ ਆ ਰੋਜ਼ੀ 7-8,000 ਲੈਣੀ ਜਿੰਦਾਬਾਦ ਜੀ ਦੇਖੋ ਜੀ ਉਹ ਲੈ ਕੇ ਇਹਨਾਂ ਤੇ ਮਾਲ ਦੇ ਸਕਦੇ ਲਓ ਜੀ ਅੱਗੇ ਬਾਉ ਜੀ ਖੋਲੋ ਜੀ ਨੰਬਰ ਜਿਹੜੀ ਹੈ ਨਾ ਦੋ ਨੰਬਰ 1 ਦਾ ਮੁੱਲ ਹੈ ਜੀ 2,50,000 ਤੇ 5,55,000 ਦੁੱਧ ਮਾਈ ਕੋਲੇ ਜੀ 15 ਕਿਲੋ ਲੋ ਜੀ ਅੱਗੇ ਆ ਗਏ ਜੀ ਭਾਈ ਗਜ਼ਨਫਰ ਮਾਈ ਨੰਬਰ ਜਿਹੜੀ ਹੈ ਨਾ 2 ਭਾਈ ਜੀ ਝੋਟੀ ਤੋਂ ਸੂਆ ਲਾਇਆ ਦੂਸਰਾ ਦੂਜੇ ਨੇ ਝੋਟੀ ਦਾ ਬੱਚਾ ਮਰ ਗਿਆ ਠੀਕ ਹੈ ਅੱਜ ਇਹਨੂੰ 15 ਦਿਨ ਹੋ ਗਏ ਨੇ ਸੁਣਿਆ ਮੇਰੇ ਕੋਲੇ ਸੂਈ ਹੈ ਗੱਡੀ ਵਿੱਚ ਆਉਂਦੇ ਮਾਈ ਸਫਰ ਦੇ ਵਿੱਚ ਸੂਈ ਹੈ ਠੀਕ ਹੈ ਤੇ ਸਫਰ ਦੇ ਵਿੱਚ ਸੂਣ ਦੀ ਵਜ੍ਹਾ ਤੋਂ ਜ਼ੋਫ ਨਾਲ ਮਾਈ ਦੋ ਥਣ ਜਿਹੜੇ ਸਾਡੂ ਕਰ ਗਈ ਸੀ ਠੀਕ ਹੈ ਲੇਕਿਨ ਇੱਕ ਹੁਣ ਥਣ ਮੁੜ ਪਏ ਨੇ ਸਮਝੋ ਕਿ ਅੱਧੇ ਦਿਓ ਪਏ ਨੇ ਇਹ ਨਫੇ ਵਾਲੇ ਪਾਸੇ ਟੁਰ ਪਏ ਨੇ ਅੱਲਾ ਦੇ ਹੁਕਮ ਨਾਲ ਠੀਕ ਹੈ ਤੇ ਵਕਤੀ ਹਾਲ ਜਿਹੜਾ ਨਾ ਮਾਈ ਕੋਲੇ ਹੁਣ ਇਸ ਵਕਤ ਜੀ ਦੁੱਧ ਹੋਵੇਗਾ 11 ਕਿਲੋ ਜਿਸ ਭਰਾ ਦਾ ਦਿਲ ਕਰਦਾ ਮੇਰੀ ਗੱਲ ਸੁਣੋ ਆ ਕੇ ਠੰਡਾ ਕਰਕੇ ਚੋਕ ਠੰਡਾ ਕਰਕੇ ਆਪਣਾ ਮਿਣ ਕੇ ਲੈ ਦੇਗਾ ਠੀਕ ਹੋ ਗਿਆ ਦੁੱਧ ਇਸ ਟਾਈਮ ਜਿਹੜਾ ਨਾ 11 ਕਿਲੋ ਝੋਟੀ ਕੋ ਜਿਹਦਾ ਦਿਲ ਕਰਦਾ ਆ ਕੇ ਤਸੱਲੀ ਕਰ ਲੈ ਤੇ ਅੱਖਾਂ ਝੋਟੀ ਦੀਆਂ ਦੋਵੇਂ ਇੱਕੋ ਜਿਹੀਆਂ ਹੋ ਜੀਆਂ ਭਾਈ ਜੀ ਬੜੀ ਚੰਗੀ ਝੋਟੀ ਹੈ ਲੇਕਿਨ ਇਹ ਕਿ ਚਲੋ ਫਿਰ ਇਹ ਤੇ ਅੱਲਾ ਮੇਰੇ ਦੇ ਨਿਜ਼ਾਮ ਨੇ ਨਾ ਤੇ ਫਰਕ ਲੱਗ ਜਾਣਾ ਨਾਲੇ ਫਿਰ ਭਾਈ ਗਜ਼ਨਫਰ ਇਹਨਾਂ ਦੇ ਨਫੇ ਨੇ ਜੀ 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 ਇਹਨਾਂ ਦੇ ਨੁਕਸਾਨ ਇਹਨਾਂ ਦੇ ਘਾਟੇ ਭਾਈ ਗਜ਼ਨਫਰ ਉਂਝ ਮਾਦਾ ਬਾਜ ਝੋਟੀ ਨੂੰ ਵੇਖੇ ਨਾ ਭਾਈ ਜੀ ਤੇ ਸਮਝ ਨਹੀਂ ਆਉਂਦੀ ਆਖੀ ਦਾ ਥੱਲੇ ਕੱਖ ਨਹੀਂ ਆਉਂਦੀ ਜਿਵੇਂ ਸ਼ਾਮੀ ਚੋਣ ਪੈ ਜੀ ਰੱਖੀ ਦਾ ਦੁੱਧ ਪਤਾ ਨਹੀਂ ਕਿੱਥੋਂ ਲੈ ਕੇ ਪੀ ਆਉਂਦੀ ਠੀਕ ਹੈ ਜਿਹਨੂੰ ਖੁਦਾ ਨੂਰ ਦਾ ਜਾ ਜਾ ਜਿਹਨੂੰ ਖੁਦਾ ਨੂਰ ਠੀਕ ਹੈ ਦੁੱਧ ਜਿਹੜਾ 11 ਕਿਲੋ ਇਸ ਟਾਈਮ ਹੈ ਭਾੜੇ ਲੱਗੀ ਹੈ ਜੀ ਭਾੜੇ ਲੱਗੀ ਭਾਈ ਜੀ ਕਿ ਖਾਲ ਪਾ ਕੇ ਥੱਲੇ ਪੈਣਾ ਦੋ ਹੱਥ ਬਾਰੀ ਮਿਲ ਪੈਣੀ ਪਸਮ ਜੇਗੀ ਦੋਵਾਂ ਟਾਈਮਾਂ ਦਾ ਦੁੱਧ ਜਿਹੜਾ ਜੀ 11 ਕਿਲੋ ਨੰਬਰ ਜਿਹੜੀ ਹੈ ਨਾ ਜੀ ਝੋਟੀ 2 ਦੂਜੇ ਨਹੀਂ ਦੱਸਿਆ ਜੀ ਦੂਜੇ ਨੇ ਭਾਈ ਦੂਜੇ ਸੂਵੇ ਸੂਈ ਹੈ ਕੀ ਡਿਮਾਂਡ ਕਰਦੇ ਨੇ ਇਹ ਭਾਈ ਜਾਨ ਜੀ ਫਾਨੇ ਦੀ ਡਿਮਾਂਡ ਹੈ ਦੀ ਜਿਹੜੇ ਇੱਕ ਰੁਪਈਆ ਵੀ ਕੋਈ ਨਹੀਂ ਛੱਡਣਾ ਹੈ ਜੀ ਇਹ 1.5 ਲੱਖ ਰੁਪਈਏ ਦੇ ਛੱਡਣੇ ਜਿਸ ਭਰਾ ਦਾ ਜ਼ਿੰਦਾਬਾਦ ਜੀ ਦੁੱਧ 11 ਕਿਲੋ ਮੁੱਲ ਜਿਹੜਾ ਜੀ 1.5 ਲੱਖ ਰੁਪਈਆ ਬਾਕੀ ਜਿਹੜੀ ਗੱਲਬਾਤ ਉਹ ਤੁਸੀਂ ਸਾਰੀ ਸੁਣਾ ਸਕਦੀ ਹੈ ਕਿ ਦੋਹਾਂ ਥਾਣਾਂ ਨੂੰ ਜਿਹੜਾ ਸਾੜੂ ਮਾਰਿਆ ਉਹ ਲੇਕਿਨ ਨਫੇ ਵਾਲ ਜਿਹੜਾ ਨਾ ਟੁੱਟ ਪਈ ਟੁੱਟ ਪਈ ਨਹੀਂ ਜਾ ਜਾ ਲਓ ਜੀ ਇੱਕ ਵਾਰੀ ਜਿਹੜਾ ਨਾ ਨੰਬਰ 1 ਬਹੁ ਜੀ ਝੋਟੀ ਵਹਾ ਕੇ ਨਾ ਮਾ ਜਿਹੜਾ ਤੇ ਵੀਡੀਓ ਕਰੀਏ ਜੀ ਖਤਮ ਫਿਰ ਇੱਕ ਵਾਰੀ ਫੇਰ ਦਰਾ ਦੇਣਾ ਕਿ ਜ਼ਿਲ੍ਹਾ ਗੁਜਰਾਤ ਹੈ ਤਸਵੀਰ ਵੀ ਗੁਜਰਾਤ ਹੈ ਪਿੰਡ ਜਿਹੜਾ ਸ਼ਹਿਰ ਹੈ ਨਾ ਇਹਨਾਂ ਦਾ ਉਹ ਜਲਾਲਪੁਰ ਸੋਪਤੀਆਂ ਮੇਨ ਜਿਹੜਾ ਨਾ ਸਟਾਫ ਹੈ ਰੋਡ ਦੇ ਉੱਤੇ ਪੈਟਰੋਲ ਪੰਪ ਹੈ ਪੈਟਰੋਲ ਪੰਪ ਦੇ ਪਿਛਲੀ ਸਾਈਡ ਤੇ ਇਹਨਾਂ ਦਾ ਡੇਰਾ ਤੇ ਬਾਕੀ ਵੀਡੀਓ ਲੱਗਿਆ ਜੀ ਖਤਮ ਕਰਨ ਉਮੀਦ ਕਰਨਾ ਇਨਸ਼ਾਅੱਲਾ ਭਰਾਵਾਂ ਨੂੰ ਵੀਡੀਓ ਪਸੰਦ ਆਉਂਦੀ ਹੈ ਲਾਈਕ ਵੀ ਕਰਦੇ ਹੋ ਸ਼ੇਅਰ ਵੀ ਕਰਦੇ ਹੋ ਇਸੇ ਵੀਡੀਓ ਦੇ ਨਾਲ ਦਿਓ ਇਜਾਜ਼ਤ ਇਨਸ਼ਾਅੱਲਾ ਅਗਲੀ ਵੀਡੀਓ ਦੇ ਨਾਲ ਫੇਰ ਹਾਜ਼ਰ ਹੋਵਾਂਗੇ ਭਾਈ ਗਜ਼ਨਫਰ ਨਾਰਾ ਮਾਰਨਾ ਜੀ ਪਾਕਿਸਤਾਨ ਜ਼ਿੰਦਾਬਾਦ ਜੀ